Gentlemen, my name is Gary Singh Garewal from NRA Press Club and NRA News Media from Los Angeles, California. Welcome to all of our NRA Press Club team, participants, and guests from today's hot topic on July 24th, 2022. Our hot topic is what we learned of the January 6th committee hearing few days back. It happened. ਅਸੀਂ ਇਸ ਪ੍ਰੋਗਰਾਮ ਨੂੰ ਕੋਸ਼ਿਸ਼ ਕਰਾਂਗੇ ਪੰਜਾਬੀ ਦੇ ਵਿੱਚ ਹੀ। ਇਸ ਟੌਪਿਕ ਦਾ ਪਰਪਸ ਇਹ ਹੈਗਾ ਕਿ ਪ੍ਰੈਜ਼ੀਡੈਂਟ ਇਲੈਕਸ਼ਨ ਹੋਈ ਸੀ 2020 ਔਰ ਉਸ ਨੂੰ ਸਰਟੀਫਾਈਡ ਕਰਨ ਦੀ ਖਾਤਰ on January 6, 2021 mob of supporter of Trump attack and disrupt a joint session of Congress ਜਿਹੜਾ ਕਿ ਉਹਨਾਂ ਨੇ ਕਨਵੀਨ ਕਰਨਾ ਸੀ, ਸਰਟੀਫਾਈਡ ਰਿਜ਼ਲਟ ਕਰਨਾ ਸੀ ਪ੍ਰੈਜ਼ੀਡੈਂਟ ਇਲੈਕਸ਼ਨ ਦਾ 2020 ਦਾ। ਉਹਦੇ ਵਿੱਚ ਕੀ ਸੀ, ਡੈਮੋਕ੍ਰੇਟਿਕ ਜੋ ਬਾਈਡਨ ਨੇ ਪ੍ਰੈਜ਼ੀਡੈਂਟ ਬਣਨਾ ਸੀ। ਵਟ ਹੈਪਨਿੰਗ ਆਫਟਰ ਦੈਟ ਦਿਸ security, Homeland Security set up that a committee there. That's very hot topic. Now everybody ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਆਪਣੇ ਵਿਊ ਦੇ ਨਾਲ। ਕੁਛ ਲੋਕ ਰਿਪਬਲਿਕਨ ਨੂੰ ਵੀ ਲਾਈਕ ਕਰਦੇ ਆ, ਕੁਛ ਡੈਮੋਕ੍ਰੇਟ, ਕੁਛ ਇਸ਼ੂ ਵੀ ਹੋ ਜਾਂਦੇ ਆ। ਮੈਂ ਸਟਾਰਟ ਕਰਾਂਗਾ ਆਪਣੇ ਪਿਸ਼ੌਰਾ ਸਿੰਘ ਜੀ ਤੋਂ। ਢਿੱਲੋਂ ਸਾਹਿਬ, ਪਿਸ਼ੌਰਾ ਸਿੰਘ ਜੀ। Welcome all the panel members and all the listeners and watchers to our program. ਇਸ ਟੌਪਿਕ ਬਾਰੇ ਗੈਰੀ ਜੀ ਜਿਹੜੀ ਤੁਸੀਂ ਗੱਲ ਛੇੜੀ ਆ, ਮੈਨੂੰ ਲੱਗਦਾ ਕਿ ਸਾਡੀ ਪਾਰਟੀ ਕੋਈ ਵੀ ਹੋਵੇ, ਖਿਆਲ ਸਾਡੇ ਕੁਝ ਵੀ ਹੋਣ, ਪਰ ਮੈਨੂੰ ਲੱਗਦਾ ਕਿ ਜਦੋਂ ਇਸ ਦੁਨੀਆ ਦੀ ਸਭ ਤੋਂ ਗ੍ਰੇਟੈਸਟ ਤੇ ਓਲਡੈਸਟ ਡੈਮੋਕ੍ਰੇਸੀ ਦਾ ਇਤਿਹਾਸ ਲਿਖਿਆ ਜਾਏਗਾ ਤੇ ਉਹ ਜਿਹੜਾ ਵਰਤਾਰਾ ਸੀ ਉਹ 6 ਜਨਵਰੀ ਵਾਲਾ, ਉਹ ਕੋਈ ਮਾਣ ਵਾਲੀ ਗੱਲ ਵਜੋਂ ਉਹ ਵਰਤਾਰਾ ਰਿਕਾਰਡ ਨਹੀਂ ਹੋਵੇਗਾ। ਪਿਛਲੀਆਂ ਚੋਣਾਂ ਦੇ ਵੇਲੇ ਤੋਂ ਹੀ ਜਿਹੜਾ ਆਪਾਂ ਪਹਿਲਾਂ ਇਨਫੋਰਮਲੀ ਗੱਲ ਕਰ ਰਹੇ ਸਾਂ ਕਿ ਇਸ ਘਟਨਾਕ੍ਰਮ ਦੇ ਜਿਹੜੇ ਆ ਉਹ ਆਸਾਰ ਬਣ ਰਹੇ ਸਨ ਕਿ ਇਹ ਇੰਨਾ ਹੀ ਇਹ ਜਿਹੜਾ ਇਹ ਹੋਵੇਗਾ ਡਿਵਾਈਡਡ, ਔਰ ਉਹ ਇਟ ਕਲਮੀਨੇਟਡ ਜੋ ਕੁਝ ਹੋਇਆ ਉਦੋਂ 6 ਜਨਵਰੀ ਨੂੰ। ਇਸ ਵੇਲੇ ਇਹਦੀਆਂ 3 ਧਿਰਾਂ ਨੇ। ਇੱਕ ਤਾਂ ਉਹ ਪੱਕੇ ਡੈਮੋਕ੍ਰੈਟਸ ਨੇ ਜਿਹੜੇ ਉਹਨੂੰ ਆਪਣੇ ਨਜ਼ਰੀਏ ਨਾਲ ਵੇਖ ਰਹੇ ਨੇ, ਤੇ ਜਿਹੜੇ ਸਿਲੈਕਟ ਕਮੇਟੀ ਦੇ ਵਿੱਚ ਵੀ ਜਿਸ ਤਰ੍ਹਾਂ ਡਾਕਟਰ ਕੀਰਤਨ ਆਖਿਆ ਵਿਦ ਦ ਵੇ ਦੇ ਆਰ ਡੂਇੰਗ ਇਟ ਆਲ ਮਿੰਟ ਬਾਈ ਮਿੰਟ, ਸਾਰੀ ਉਹਨੂੰ ਚੀਜ਼ ਨੂੰ ਫਿਰ ਰੀਕ੍ਰੀਏਟ ਹੋ ਰਿਹਾ। ਦੂਸਰੇ ਪਾਸੇ ਉਹ ਪੱਕੇ ਕੰਜ਼ਰਵੇਟਿਵ, ਉਹ ਟਰੰਪ ਦੇ ਭਗਤ ਜਿਹਨਾਂ ਨੂੰ ਆਪਾਂ ਪੰਜਾਬੀ ਦੀ ਬੋਲੀ 'ਚ ਕਹਿ ਦਿੰਦੇ, ਉੱਥੇ ਨਾਮ ਤਾਂ ਭਗਤ ਜਿਹੜਾ ਉਹ ਬੜਾ ਸ਼ਾਇਦ ਨਹੀਂ ਢੁਕਦਾ ਹੋਵੇਗਾ, ਪਰ ਉਹ ਇਸ ਤਰ੍ਹਾਂ ਦੇ ਬੰਦੇ ਨੇ ਜਿਹੜੇ ਟਰੰਪ ਨੂੰ ਕਿਸੇ ਤਰੀਕੇ ਵੀ ਉਹਦੇ ਵੱਲ ਉਂਗਲ ਨਹੀਂ ਚੁੱਕਣ ਦੇਣੀ ਚਾਹੁੰਦੇ, ਭਾਵੇਂ ਉਹ ਕੁਛ ਵੀ ਕਰੇ। ਤੇ ਤੀਸਰੇ ਪਾਸੇ ਉਹ ਲੋਕ ਨੇ ਜਿਹੜੇ ਇਹਨਾਂ ਦੋਵਾਂ ਦੇ ਵਿੱਚ ਵਿਚਾਲੇ ਨੇ, ਔਰ ਜਿਹਦੇ ਵਿੱਚ ਬਾਕੀ ਦੀ ਡੈਮੋਕ੍ਰੈਟਿਕ ਵਰਲਡ ਜਿਹੜੀ ਆ ਉਹ ਵੀ ਸ਼ਾਮਿਲ ਆ। ਉਹ ਬੜੇ ਕੀਨ ਨਜ਼ਰੀਏ ਤੋਂ ਵੇਖ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿੰਨਾ ਵੀ ਵਿਰੋਧ ਹੋਵੇ, ਕਿੰਨਾ ਵੀ ਆਪਣੇ ਵਿਚਾਰਾਂ ਦੇ ਵਿੱਚ ਜਿਹੜਾ ਉਹ ਵਿਤਕਰਾ ਹੋਵੇ, ਪਰ ਇਹ ਤਰੀਕਾ ਨਹੀਂ ਸੀ ਉਹਨੂੰ ਰਿਜ਼ੋਲਵ ਕਰਨ ਦਾ, ਜਿਸ ਤਰ੍ਹਾਂ ਉਸ ਫਾਈਨਲ ਦਿਨ ਤੇ ਉਹ ਇਨਸਰੈਕਸ਼ਨ ਵਜੋਂ ਜਿਹੜਾ ਉਹਨੂੰ ਵੇਖਿਆ ਗਿਆ। ਔਰ ਜਿਹੜਾ ਦੇਸ਼ ਦਾ ਪ੍ਰਧਾਨ ਆ ਜਿਹਨੇ ਇਹ ਸਹੁੰ ਖਾਧੀ ਆ ਉਸ ਸੰਵਿਧਾਨ ਨੂੰ ਪ੍ਰੋਟੈਕਟ ਕਰਨ ਦੀ, ਉਹ ਚੁੱਪਚਾਪ ਉੱਥੇ ਬੈਠਾ ਰਹੇ 3 ਘੰਟੇ 4 ਘੰਟੇ ਔਰ ਵੇਖਦਾ ਰਹੇ। ਇਟ ਵਾਜ਼ ਏ ਵੈਰੀ ਫਰਾਈਟਨਿੰਗ ਮੂਮੈਂਟ। ਮੈਂ ਕੁਝ ਅਫਰੀਕਾ ਦੇ ਕੰਟਰੀਜ਼ ਦੇ ਵਿੱਚ ਰਿਹਾ, ਉੱਥੇ ਮੈਂ ਵੇਖਿਆ ਜਿਨ੍ਹਾਂ ਨੂੰ ਤੁਸੀਂ ਬਨਾਨਾ ਰਿਪਬਲਿਕ ਕਈ ਵਾਰੀ ਕਹਿ ਦਿੰਦੇ ਹੋ, ਇਸ ਤਰ੍ਹਾਂ ਦੇ ਹੋਏ ਕਿ ਇੱਕ ਪ੍ਰੈਜ਼ੀਡੈਂਟ ਨੂੰ ਦੂਸਰੇ ਨੇ ਟੇਕ ਓਵਰ ਕਰ ਲਿਆ, ਫਿਰ ਸਿਵਲੀਅਨ ਨੂੰ ਆਰਮੀ ਵਾਲਿਆਂ ਨੇ ਟੇਕ ਓਵਰ ਕਰ ਲਿਆ, ਉਹਨੂੰ ਦੂਸਰੇ ਨੇ ਕਰ ਲਿਆ। ਇਸ ਤਰ੍ਹਾਂ ਉਦੋਂ ਰਾਜਧਾਨੀ ਵਿੱਚ ਜਿਹੜਾ ਨਾ ਉਹ ਜਿਸ ਤਰ੍ਹਾਂ ਦਾ ਮਾਹੌਲ ਸੀ, ਇਸ ਤਰ੍ਹਾਂ ਦਾ ਮੈਂ ਇੱਥੇ ਉਦੋਂ ਮਹਿਸੂਸ ਕੀਤਾ ਉਸ ਦਿਨ। ਤੇ ਜਿਹੜਾ ਮੈਂ ਸਮਝਦਾ ਵੀ ਇੱਕ ਡੈਮੋਕ੍ਰੈਟਿਕ ਓਲਡ ਐਸਟੈਬਲਿਸ਼ਮੈਂਟ ਵਾਸਤੇ ਉਹ ਚੰਗੀ ਗੱਲ ਨਹੀਂ ਸੀ। ਅੱਗੋਂ ਗਾਂ ਇਹਦਾ ਮਤਲਬ ਕਿਵੇਂ ਇਸ ਗੱਲ ਨੂੰ ਨੇੜੇ ਲਿਆਉਂਦੇ ਨੇ, ਦੈਟ ਇਜ਼ ਦ ਕੁਐਸਚਨ। ਓਕੇ ਜੀ, ਥੈਂਕ ਯੂ ਜੀ ਪਿਸ਼ੌਰਾ ਸਿੰਘ ਜੀ। ਚੀਮਾ ਸਾਹਿਬ, ਤੁਸੀਂ ਕੈਨੇਡਾ 'ਚ ਬੈਠੇ ਹੋ, ਤੁਸੀਂ ਕਿਵੇਂ ਵਿਊ ਦੇਖ ਰਹੇ ਹੋ? ਫਿਰ ਬਾਕੀ ਆਪਾਂ ਉਸ ਤੋਂ ਬਾਅਦ ਡਾਕਟਰ ਹਰਕੀਰਤ ਸਿੰਘ ਜੀ ਆਉਣਗੇ, ਢਿੱਲੋਂ ਸਾਹਿਬ। ਦੇਖੋ, ਵਿਊ ਤਾਂ ਜਿਵੇਂ ਤੁਸੀਂ ਦੱਸ ਰਹੇ ਹੋ, ਪਿਸ਼ੌਰਾ ਸਿੰਘ ਨੇ ਦੱਸਿਆ, ਪਹਿਲਾਂ ਵੀ ਗੱਲ ਹੋਈ ਸੀਗੀ ਵੀ ਜੋ ਹੋਇਆ ਸੀ ਉਸ ਦਿਨ ਉਹ ਵਾਕਈ ਮੰਦਭਾਗਾ ਗੱਲ ਸੀਗੀ, ਤੇ ਦੇਖਣ ਵਾਲੇ ਨੂੰ ਵਾਕਈ ਫਰਾਈਟਨਿੰਗ ਵੀ ਸੀਗਾ, ਡਰ ਵੀ ਲੱਗਦਾ ਸੀ ਪਤਾ ਨਹੀਂ ਕੀ ਹੋ ਜਾਏਗਾ, ਕੁਛ ਵੀ ਹੋ ਸਕਦਾ ਜਿਸ ਤਰੀਕੇ ਨਾਲ ਸਾਰੇ ਪਾਸੇ ਘੇਰਾ ਪਾਇਆ ਸੀ, ਔਰ ਕੁਛ ਕੈਜੂਅਲਟੀ ਹੋਈਆਂ ਵੀ ਸੀਗੀਆਂ। ਪਰ ਗੱਲ ਫਿਰ ਹੋਈ ਆ ਜਾਂਦੀ ਹੈ ਕਿ ਪਹਿਲਾਂ ਤਾਂ ਉਸ ਟਾਈਮ ਜਿਹੜੀਆਂ ਕਮੀਆਂ ਸੀ, ਚਾਹੇ ਪ੍ਰੈਜ਼ੀਡੈਂਟ ਵੱਲੋਂ ਹੋਈਆਂ ਸੀ ਜਾਂ ਪੁਲਿਸ
ਫੋਰਸ ਵੀ ਰਿਸਪੌਂਸੀਬਲ ਹੈ, ਉਹਨਾਂ ਨੇ ਇੱਥੋਂ ਤੱਕ ਆਣ ਕਿਵੇਂ ਦਿੱਤਾ ਸਾਰਿਆਂ ਬੰਦਿਆਂ ਨੂੰ, ਇੰਨੀ ਗੈਦਰਿੰਗ ਹੋਣ ਨਹੀਂ ਸੀ ਦੇਣੀ ਚਾਹੀਦੀ। ਸੋ ਬੰਦੇ ਤਾਂ ਕੋਈ ਨਾ ਕੋਈ ਰਿਸਪੌਂਸੀਬਲ ਹੈਗੇ ਨੇ। ਤੇ ਹੁਣ ਜਿਵੇਂ ਉਹ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਹੈਗੀ, ਉਹਦੇ ਵਿੱਚ ਉਹੀ ਗੱਲ ਆ ਜਾਂਦੀ ਹੈ ਜਿਵੇਂ ਕਿ ਕੌਣ ਪਾਰਟੀ ਕਿਹਨੂੰ ਟਾਰਗੇਟ ਕਰਨਾ ਚਾਹੁੰਦੀ, ਜੇ ਤਾਂ ਪਾਰਟੀ ਲਾਈਨ ਤੇ ਜਾਂ ਗਰੁੱਪ ਲਾਈਨ ਤੇ ਹੀ ਟਾਰਗੇਟ ਕਰਨਾ। ਵੈਸੇ ਇਹ ਫਨੋਮਨਾ ਇੱਥੇ ਨਹੀਂ, ਵਰਲਡ ਵਾਈਡ ਹੀ ਹੈਗਾ, ਹਰ ਥਾਂ ਤੇ ਬੰਦਾ ਗਲਤੀਆਂ ਕੱਢਦਾ, ਹਮੇਸ਼ਾ ਦੂਜੇ ਦੀ ਕੱਢਦਾ। ਜੇ ਕਿਸੇ ਆਪਣੇ ਬੰਦੇ ਦੀ ਗਲਤੀ ਨਿਕਲਦੀ ਤੇ ਉਹਨੂੰ ਅਸੀਂ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦੇ, ਕਵਰ ਅਪ ਕਰਨ ਦੀ ਕੋਸ਼ਿਸ਼ ਕਰਦੇ। ਤੇ ਮੇਰੇ ਖਿਆਲ ਨਾਲ ਜੇ ਤਾਂ ਇੰਡੀਪੈਂਡੈਂਟਲੀ ਹੁੰਦੀ, ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਹੁੰਦੇ ਆ, ਪਾਰਟੀ ਜਾਂ ਗਰੁੱਪ ਆਪਣੇ ਬੰਦੇ ਤੋਂ ਉੱਪਰ ਉੱਠ ਕੇ ਹੁੰਦੀ ਹੈ, ਤਾਂ ਫਿਰ ਇਨਕੁਆਇਰੀ ਪ੍ਰੋਪਰ ਹੋਏਗੀ। ਤੇ ਜੇ ਹੋਏਗੀ ਤਾਂ ਚੰਗੀ ਗੱਲ ਹੈ। ਐਟਲੀਸਟ ਉਹ ਬੰਦੇ ਜਿਹੜੇ ਅਕਾਊਂਟੇਬਲ ਹੋਏ, ਚਲੋ ਪ੍ਰੈਜ਼ੀਡੈਂਟ ਟਰੰਪ ਦਾ ਨਾਂ ਤਾਂ ਆਉਂਦਾ ਹੈਗਾ, ਸਪੈਸ਼ਲੀ ਪੁਲਿਸ ਚੀਫ ਜਾਂ ਸਪੋਂਸਰ ਜਿਹੜੇ ਸੀ ਸਿਕਿਉਰਿਟੀ ਵਾਸਤੇ ਸਾਰੇ ਮੇਨਟੇਨ ਕਰਨ ਵਾਸਤੇ, ਉਹਨਾਂ ਤੇ ਵੀ ਐਕਸ਼ਨ ਤਾਂ ਹੋਣਾ ਚਾਹੀਦਾ। ਜੇ ਐਕਸ਼ਨ ਨਹੀਂ ਹੁੰਦਾ ਫਿਰ ਤਾਂ ਜਸਟ ਇੱਕ ਫਾਰਮੈਲਿਟੀ ਹੋ ਜਾਏਗੀ, ਜਸਟ ਰੈਕਡ ਸੇਕ ਹੋ ਜਾਏਗੀ, ਕਰ ਦਿੱਤਾ, ਪਰ ਉਹਦੇ ਫਿਊਚਰ 'ਚ ਕਿਵੇਂ ਉਹਨੂੰ ਦੁਬਾਰਾ ਕੀ ਨਹੀਂ ਹੋਏਗਾ, ਇਹ ਕਿਵੇਂ ਯਕੀਨੀ ਬਣਾਇਆ ਜਾਏਗਾ। ਸੋ ਇਹ ਚੀਜ਼ਾਂ ਦੋਨੇ ਦੇਖਣੇ ਚਾਹੀਦਾ। ਪਹਿਲਾਂ ਤਾਂ ਜਿਹੜੇ ਅਕਾਊਂਟੇਬਲ ਨੇ ਉਹਨਾਂ ਨੂੰ ਵੀ ਲਾਈਨ 'ਤੇ ਲਿਆਂਦਾ ਜਾਵੇ, ਔਨ ਪੇਪਰ ਲਿਆਂਦਾ ਜਾਵੇ, ਔਰ ਸੈਕੰਡਲੀ ਇਹ ਇਨਸ਼ੋਰ ਕੀਤਾ ਜਾਏ ਕਿ ਦੁਬਾਰਾ ਚੀਜ਼ ਨਾ ਹੋਵੇ। ਦੁਬਾਰਾ ਹੋਵੇ ਤਾਂ ਆਪਾਂ ਕੀ ਮਈਅਰਸ ਲੈਣੇ ਆ। ਮੇਰੇ ਖਿਆਲ ਇੰਨੇ ਚੀਜ਼ ਹੋਣੀ ਚਾਹੀਦੀ ਹੈ। ਥੈਂਕ ਯੂ ਵੈਰੀ ਮਚ। ਚੀਮਾ ਸਾਹਿਬ, ਥੈਂਕ ਯੂ ਜੀ। ਡਾਕਟਰ ਹਰਕੀਰ ਸਿੰਘ ਢਿੱਲੋਂ। ਹਾਂਜੀ, ਮੈਂ ਤਾਂ ਸੋਚਿਆ ਮੈਂ ਆਪਣਾ ਆਈਡੀਆ ਦੇਤਾ ਸੀਗਾ, ਪਰ ਆਈ ਵਿਲ ਰਿਪੀਟ ਇਟ ਕਿ ਇਹ ਜਿਹੜੇ ਜਨਵਰੀ 6 ਹੀਅਰਿੰਗਸ ਹੋ ਰਹੇ ਨੇ, ਜਿਹੜਾ ਰੀਜ਼ਨ ਸੀਗਾ ਨਾ ਜਿੱਥੇ ਕੈਪੀਟਲ ਦੀ ਇਨਵੇਜਨ ਜੀ ਹੋਈ ਸੀਗੀ, ਦੈਟ ਵਾਜ਼ ਵੈਰੀ ਰੋਂਗ। ਸਭ ਉਹ ਸਾਰੇ ਮੰਨਦੇ ਨੇ ਕਿ ਇਹ ਗਲਤ ਚੀਜ਼ ਸੀਗੀ, ਪਰ ਜਿਹੜਾ ਉਦੋਂ ਬਾਅਦ ਸ਼ੁਰੂ ਹੋਇਆ ਇਹ ਲੱਗਦਾ ਹੈ ਬਿਲਕੁਲ ਪਾਰਟੀ ਲਾਈਨ ਪੋਲਿਟਿਕਸ ਤੇ ਚੱਲ ਰਿਹਾ ਹੈ। ਇਹਨਾਂ ਨੂੰ ਟਰੰਪ ਸਾਹਿਬ ਨੂੰ 2 ਵਾਰੀ ਤਾਂ ਇੰਪੀਚ ਕਰੀ ਬੈਠੇ ਨੇ, ਤੇ ਜਦੋਂ ਵਿਚਾਰੇ ਮੂੰਹ ਖੋਲਦੇ ਨੇ ਤੇ ਮੀਡੀਆ ਪਿੱਛੇ ਪੈ ਜਾਂਦੀ ਹੈ। ਸੋ ਉਹ ਤਾਂ ਹੁਣ ਹਿਸਟੋਰਿਕਲੀ ਇਜ਼ ਵੈਰੀ ਕਲੀਅਰ ਟੂ ਐਵਰੀਵਨ ਕਿ ਟਰੰਪ ਕਾਂਟ ਵਿਨ ਐਜ਼ ਫਾਰ ਐਜ਼ ਮੀਡੀਆ ਐਂਡ ਹਾਫ ਦ ਕੰਟਰੀ ਗੋਜ਼। ਸੋ ਇਹ ਜਿਹੜੀ ਹੀਅਰਿੰਗ ਮੈਂ ਟੀਵੀ ਮੈਂ ਆਫ ਕੀਤੀ ਹੋਈ ਸੀ 3-4 ਹਫ਼ਤੇ, ਪਰ ਜਦੋਂ ਤੁਸੀਂ ਕਿਹਾ ਮੈਂ ਅੱਜ ਮੈਂ YouTube ਤੇ ਬਹਿ ਕੇ ਹੀਅਰਿੰਗ ਸੁਣੀਆਂ ਥੋੜ੍ਹੀ ਜਿਹੀਆਂ, ਪਰ ਇਹ ਬਿਲਕੁਲ ਉਹੀ ਕੰਮ ਚੱਲ ਰਿਹਾ। ਜਿਹੜੇ ਵਿਟਨੈਸ ਇਹਨਾਂ ਨੂੰ ਚਾਹੀਦੇ ਨੇ ਉਹ ਬੁਲਾ ਕੇ ਆਪਣੇ ਜਿਹੜੇ ਸਲਾਂਟ ਹੈਗੀ ਉਹ ਰਿਕਾਰਡ ਕਰ ਦਿੰਦੇ ਨੇ, ਤੇ ਇਹ ਖਤਮ ਹੋ ਜਾਣੀ ਹੈ ਹੀਅਰਿੰਗ। ਬਾਕੀ ਗੱਡੀ ਚੱਲਦੀ ਰਹੇਗੀ, ਫਿਰ ਰਿਪਬਲਿਕਨਸ ਆਉਣਗੇ, ਫਿਰ ਉਹ ਥੋੜਾ ਰਿਵਰਸ ਕਰਨਗੇ। ਇਹ ਤਾਂ ਜੀ ਅਮਰੀਕਾ ਚਲੀ ਜਾਂਦਾ ਹੈ, ਹੀਅਰਿੰਗਸ ਨੇ ਕੁਝ ਖਾਸ ਠੀਕ ਕਰਨਾ ਨਹੀਂ। Okay, thank you ji. Arun Mitra ji. Well, okay. See, I have a different take to this. ਪਹਿਲਾਂ ਮੈਂ ਤੁਹਾਨੂੰ ਆਨਸਰ ਕਰਦਾ ਹੈਗਾ, ਬਸ਼ਾਰਤ ਜੀ ਨੇ ਕਿਹਾ, ਚੀਮਾ ਜੀ ਨੇ ਕਿਹਾ, ਟ੍ਰੈਡੀਸ਼ਨਲੀ ਤੁਸੀਂ ਜਾ ਕੇ ਆਏ ਹੋ ਫੋਰਨ ਕੰਟਰੀਆਂ ਵਿੱਚ, ਜਦੋਂ ਵੀ ਇੱਥੇ ਰੌਲਾ ਪੈਂਦਾ ਹੈਗਾ ਤੇ ਲੋਕੀ ਕਹਿੰਦੇ ਆ ਬਈ ਇੱਥੇ ਖੂਹ ਹੋ ਗਿਆ, ਆਪੋਜੀਸ਼ਨ ਹੈ, ਡੈਮੋਕ੍ਰੇਸੀ ਨਹੀਂ ਹੈ, ਇਸ ਤਰ੍ਹਾਂ ਹੁੰਦਾ ਹੈਗਾ। ਮਗਰ ਇੱਥੇ we have to take another look at what happened. Traditionally that would Jimmy Carter ਜਾਂਦਾ ਹੈਗਾ ਦੂਜੇ ਕੰਟਰੀਆਂ ਵਿੱਚ election monitoring. That's what we should have been. Electoral votes came down, let's certify the election, the vice president puts his stamp and just move on. ਮਗਰ ਤੁਸੀਂ ਇਹ ਬੰਦੇ ਦੀ ਦੇਖੋ, ਇਹਦੇ ਪਾਰਟੀ ਵਿੱਚ ਸਟੀਵ ਬੈਨਨ ਔਰ ਦੂਜੇ ਬੰਦੇ ਸੀ, ਇਹ ਬੜੇ ਉਸਤਾਦ ਬੰਦੇ ਹੈਗੇ ਆ। ਇਹਨਾਂ ਨੇ ਆਪਣੀ ਇਲੈਕਸ਼ਨ ਲਾਅ, ਲੈਟ ਮੀ ਬੈਕ ਅਪ, ਇਹ ਟਰੰਪ ਗਿਆ ਬੋਰਡਿੰਗ ਸਕੂਲ ਵਿੱਚ, ਤੇ ਬੋਰਡਿੰਗ ਸਕੂਲ ਅਸੀਂ ਬਚਪਨ ਦਾ ਦੇਖਦੇ ਹੈਗੇ ਕਿ ਤੁਸੀਂ ਯੂ ਵਿਨ ਅ ਗੇਮ, ਸਪੋਰਟ ਵੀ ਵੈਰੀ ਸਪੋਰਟਸ ਮਾਈਂਡਡ। ਆਈ ਵੈਂਟ ਟੂ ਬਿਸ਼ਪ ਕਾਟਨ ਇਨ ਸਿਮਲਾ, ਤੇ ਸਾਡਾ ਇਹ ਹੈਗਾ ਕਿ ਤੁਸੀਂ ਜਿੱਤਣਾ ਹੈਗਾ ਬਾਈ ਹੁੱਕ ਔਰ ਬਾਈ ਕਰੁਕ। ਤੇ ਇਹ ਬੰਦੇ ਨੇ ਦੇ ਸਕ੍ਰੈਚ देयर ਹੈਡ, ਦੇ ਕੇਮ ਆਊਟ ਇਨ 1887, there was a law that the electoral college votes can be overturned by the Congress if they felt that it was not right. And similarly with the local legislature. Say Trump ji ne jo kita hai, te eda see bhai, he just used what was on the books. So now what happened with all the danga masti jo hui hai, yes, that is not acceptable. That is not, logon di jaan khatre vich si. You saw the picture of Josh Hawley. He raised his fist in front of the Capitol. और अपनी पुछ टंगा दे विच पा के नस रहा सी कैपिटल दे तो डर के। So it is a very unfortunate thing, but they played their laws. Now the electoral college, the bipartisan senators, Susan Collins and the other guy, Mnuchin, are
putting together a panel, and then they're coming up with a solution that this is not repeated again. So they're changing the laws going, so they got to have a filibuster where at least 10 Republicans will side. And so similarly going forward, they didn't break the law. I mean, they were just trying to do what is on the law, Trump's people. So we have to look from that perspective. Bannon ne puri galat nahi ki, but he has some history, but the people got carried away. With that, I rest my case. But let's see what happens in the next few weeks. Hopefully, it never gets repeated in the history of this country again. Thank you. Oh, I see. Okay, Mr. Gupta ji, Professor Saab, Gupta Saab. मैं समझदा कि देखो यूएसए च कनेडी का मर्डर होया, कई प्रेजिडेंट दे मर्डर होए, चलो वन पार्ट हैगा वो, चलो ग्रुप्स ने एक्टिव होंदे ने, पोलिटिकल कंस्पिरेसियां होंदियां मर्डर च, पर एक डेमोक्रेटिक इलेक्टेड प्रेजिडेंट वो अपने ही स्टेट दे खिलाफ ताकि मैं डिक्लेयर हो जा और एज ए प्रेजिडेंट विच वाज नेवर एवर पॉसिबल। मैं तो गैरी जी ਨੂੰ प्रेडिक्ट करता भी ट्रंप विल बी डिफीटेड, क्योंकि मैं स्टेट ਦਾ ਨਾ क्रिटिकल एनालिसिस करदा जी, सोशल एनालिसिस, सोशल क्लासां ਦਾ एनालिसिस। ਢਿੱਲੋਂ ਸਾਹਿਬ ਨੇ ਇਹਨੂੰ ਲਾਈਟਲੀ ਲਿਆ ਵੀ ਇਹ ਤਾਂ ਚੱਲਦਾ ਰਹੂ। ਇਟ ਇਜ਼ ਨੋਟ ਲਾਈਕ दैट। यूएसए रिप्रेजेंट ए वर्ल्ड पिक्चर, ए वर्ल्ड डेमोक्रेसी, ए वर्ल्ड ਜਿਹਨੂੰ ਵੀ ਫਲਾਵਰ ਕਹਿੰਦੇ ਆ। ਜੇ ਅਸੀਂ ਕਹਿੰਦੇ ਆ ਵੀ ਇਹ ਤਾਂ ਚੱਲਦਾ ਰਹੂ, ਪਰ what type of democracy it is? It is a false. If the state does not work according to law, what example we set to other countries? Gupta ji, 1 second. मैं लाइटली बिल्कुल नहीं लिया। मैं इथे 30-32 साल हो गए हैं। कोई फर्क नहीं पैंदा, मैनू 35 साल हो गए, कोई फर्क नहीं। I have been watching politics. This is not lightly. This is the way the system works. Yeah. It does So not work. I'm taking it not as a he said, she said investigation. No. The fact is, committees we are justify if the system works like that. What happened on January 6th was justified. No, Judge, no, it wasn't just. I said it is very bad what happened, but these committees are a natural product, and if they are run by the other party, then you will have a partisan effect. I'm not talking of committees. I did not talk that. I am talking what facts are. But I certainly didn't take it lightly. I was as upset with it as everybody else was. I just wanted to tell you. If no Republican leader in party, Lindsey Graham, Michael Mitchell, 30 ਸਾਲਾਂ ਤੋਂ ਸੈਂਟਰ 'ਚ ਬੈਠੇ ਨੇ, ਇਹ ਉਹਦਾ ਹੀ ਮੂਵ ਬਣਾਈ ਬੈਠੇ ਨੇ, ਇਹ ਗੋਲ ਮੋਲ ਰੋਲ ਕਰਨੇ ਨੇ। They did not openly criticize what happened. So leave the Democrats. I'm talking Republicans. Democrats ने तो अपना रोल जो करना है, नेगेटिव पॉजिटिव करना है। I'm talking about people who were 30 years Senate members. Only ਜਿਹੜੀ ਡਿਕ ਚੈਨੀ ਦੀ ਕੁੜੀ ਸੀ, ਜਿਹੜਾ ਬੁਸ਼ ਨਾਲ ਸੀਗਾ, ਉਹਦੀ ਕੁੜੀ ਨੇ ਬੜਾ ਵਧੀਆ ਸਟੈਂਡ ਲਿਆ। I know she will be defeated in the ਜਿਹੜਾ ਸਿਲੈਕਸ਼ਨ ਹੋ ਰਿਹਾ। These people in 50 senators or Lindsey Graham, one day is with Trump, other day is not. What type of people you are? But he doesn't stand for the United States. That is one person and personality. Who? It all depends कि Democrats में भी केजी चाल चली है। Sir, I am not. Leave the Democrats. They are against Trump. It's okay. But I am talking of Republicans. Talk of the people whose president was elected. Number one. Number two. But Trump, 1 or 2 person not speaking doesn't make the whole circle. Trump-related state revolted against Trump. Even the state said the election certification is against Trump. Biden wins. What it proves? The Republican Party in deep crisis. The Republican Party has no direction in the country. They got the presidency and they'll get the House and Senate again. You can get. So crisis comes and goes just like this. Like you said, for the last 35 years, we have that type of. No, Gupta Sahab, I agree with you. Everybody is saying it is one of the darkest day of our democracy. Everybody say that. Let me say, everybody say that. The question come blindly. ਆਪਾਂ ਪੰਜਾਬੀ 'ਚ ਉੱਥੇ ਕਹਿੰਦੇ ਇੰਡੀਆ 'ਚ ਵੀ ਕਹਿ ਦਿੰਦੇ ਆ ਭਗਤ ਬਣ ਦੀ ਲੋੜ ਨਹੀਂ ਹੈ ਕਿ ਮੈਂ ਡੈਮੋਕ੍ਰੇਟਿਕ ਆ, ਦੂਸਰਾ ਰਿਪਬਲਿਕਨ। ਅਸੀਂ ਡੈਮੋਕ੍ਰੇਟ ਦੀ ਗੱਲ ਹੀ ਚੰਗੀ ਕਰੀ ਜਾਣੀ ਆ। We have to be very neutral. Let me finish it here. Then your turn will come. ਜਦੋਂ ਆਪਾਂ ਇਸ ਇਸ਼ੂ ਤੇ ਕਰਦੇ ਆ ਗੱਲ, ਜਿਹੜੀ ਬੈਡ ਗੱਲ ਹੋਈ ਹੈ, bad everybody say that, but
ਹੁਣ ਉਹਨੂੰ ਜੇ ਡੈਮੋਕ੍ਰੇਟ ਵੀ ਕਿਸੇ ਤਰੀਕੇ ਨਾਲ ਕਰਦੇ ਆ, ਐਵਰੀਬਾਡੀ ਅੰਡਰਸਟੈਂਡ ਵਾਟ ਦਾ ਹੈਪਨਿੰਗ, ਦਿਸ ਇਜ਼ ਅ ਬਲਾਈਂਡਲੀ ਥਿੰਗਸ ਆਰ ਹੈਪਨਿੰਗ, ਕਿ ਜੀ ਬੰਦੇ ਨੂੰ ਬਦਨਾਮ ਕਰੋ, ਉਹਨੂੰ ਆਊਟ ਕਰ ਦਿਓ, ਮੂਹਰੇ ਮਿਡ ਟਰਮ ਆ ਰਹੀਆਂ ਨੇ, ਦਿਸ ਇਜ਼ ਡਿਫਰੈਂਟ ਸਟੋਰੀ ਫॉर दैट, ਦਿਸ ਇਜ਼ ਨਾਟ ਅ ਕੁਐਸਚਨ ਹੀਅਰ। ਜੇ ਪਸ਼ੌਰਾ ਸਿੰਘ ਜੀ ਨੇ ਵੀ ਕਿਹਾ, ਲਾਈਟਲੀ ਕਿਹਾ, ਇਟ ਨਾਟ ਹੀ, ਚਾਹੇ ਉਹ ਡੈਮੋਕ੍ਰੇਟ ਨੂੰ ਲਾਈਕ ਕਰਦੇ ਹੋਣ, ਰਿਪਬਲਿਕਨ ਨੂੰ, ਜਦੋਂ ਇਹ ਇਸ਼ੂ ਆਉਂਦਾ ਨਾ, ਦਿਸ ਇਜ਼ ਵੈਰੀ, ਈਵਨ ਚੀਮਾ ਸਾਹਿਬ ਨੇ ਵੀ ਕਿਹਾ, everybody accept that why it happened, it happened, it not supposed to be happen। ਹੁਣ ਡਾਕਟਰ ਆਪਾਂ ਹਰਕੀਰਤ ਸਿੰਘ ਜੀ, ਤੁਸੀਂ ਇਹਨੂੰ ਕਿਸ ਤਰੀਕੇ ਨਾਲ ਲੈਣੇ ਹੈਗੇ ਹੋ? ਐਜ਼ ਏ ਰਿਪਬਲਿਕਨ ਦਾ ਸਮਝ ਲਓ, ਤੁਸੀਂ ਹੋਰ ਵੀ ਆ, ਜਦੋਂ ਮੈਂ ਰਿਪਬਲਿਕਨ ਦਾ ਦੇਖਦਾ 18% on ਰਿਪਬਲਿਕਨ say that was wrong, ਜਦ ਕਿ ਜਿਹੜੇ majority of the Democrat 92% say it is totally wrong, it happened, Trump has a fault। ਦੇਖੋ ਕਿੰਨਾ ਫਰਕ ਆ। ਉਹੀ ਲੋਕ ਨੇ ਉਹਦੇ ਵਿੱਚ ਮੈਂਬਰ ਬਣੇ ਹੋ, 80% ਕਹਿੰਦੇ ਆ। ਦੇਖੋ ਆਪਾਂ ਨੂੰ ਨਿਊਟਰਲ ਨਾਲ ਗੱਲ ਕਰਨੀ ਪੈਣੀ ਹੈ, ਥੋੜਾ ਸੋਚ ਕੇ ਗੱਲ ਕਰਨੀ ਪੈਣੀ ਆ। ਚੀਮਾ ਸਾਹਿਬ ਰਿਪਬਲਿਕਨ ਕਿੰਨੇ percent? 80%? 18% only say that republic ਜਿਹੜਾ Trump is not his fault, it happened। 18 only, 1/8। I'm saying that this is a survey, this is a survey of I think what is happening in hardcore conservative Republican Party which has, this is not a question here, yeah, wrong is wrong when we say that। Avtarji, it is a question, what type of constituency you are holding। Okay, let me go one by one। ਪਸ਼ੌਰਾ ਸਿੰਘ ਜੀ ਥੋੜਾ ਜਿਹਾ ਇਹਨੂੰ ਕਰ ਦਿਓ, ਕਰੈਕਟ ਕਰ ਦਿਓ ਥੋੜਾ ਜਿਹਾ ਹਿਸਾਬ ਨਾਲ। ਪਸ਼ੌਰਾ ਸਿੰਘ ਜੀ ਵੇਖੋ, ਮੈਂ ਸਮਝਦਾ ਵੀ ਆਪਣੀ ਅੱਧੀ ਬਹਿਸ ਜਿਹੜੀ ਆ ਉਹ ਤਾਂ ਉਸ ਗੱਲ ਤੇ ਐਗਰੀ ਕਰਦੇ ਆ। ਡਾਕਟਰ, ਮੈਂ ਜਿਸ ਤਰ੍ਹਾਂ ਪਹਿਲਾਂ ਅਰਜ਼ ਕੀਤਾ ਸੀ ਵੀ ਇਟ ਇਜ਼ ਸੋ ਮਚ ਪੋਲਰਾਈਜ਼ਡ ਨਾਓ, ਵੀ ਜਿਹੜਾ ਡੈਮੋਕ੍ਰੈਟ ਹੈ ਉਹਨੇ ਸਟਰੋਂਗਲੀ ਡੈਮੋਕ੍ਰੈਟਿਕ ਵਿਊ ਨੂੰ ਡਿਫੈਂਡ ਕਰਨਾ, ਜੋ ਵੀ ਹੋ ਰਿਹਾ। ਜਿਹੜਾ ਇਸ ਵੇਲੇ ਟਰੰਪ ਕੈਂਪ ਦੇ ਵਿੱਚ ਆ, ਉਹਨੇ ਉਹਦਾ ਬਿਲਕੁਲ ਆਬਜੈਕਟ ਕਰਨਾ ਔਰ ਉਹਨੂੰ ਡਿਫੈਂਡ ਕਰਨਾ। ਜਿਸ ਤਰ੍ਹਾਂ ਡਾਕਟਰ ਹਰਕੀਰਤ ਰਿਪਬਲਿਕਨ ਨੇ, ਉਹਨਾਂ ਨੇ ਆਬਵੀਅਸਲੀ ਉਹ ਪੂਰਾ ਉਹਨੂੰ ਡਿਫੈਂਡ ਕਰਨਗੇ। ਪਰ ਹੈਵਿੰਗ ਡਨ ਦੈਟ, ਹੈਵਿੰਗ ਸੈਡ ਦੈਟ, ਉਹਨਾਂ ਨੇ ਇਹ ਗੱਲ ਉਹਨਾਂ ਨੇ ਕਿਹਾ ਹੈ ਕਿ ਆਈ ਐਮ ਇਕੁਅਲੀ ਅਪਸੈਟ। ਜਦੋਂ ਗੁਪਤਾ ਸਾਹਿਬ ਬੜਾ ਮਤਲਬ ਫੋਰਸਫੁਲੀ ਆਪਣਾ ਵਿਊ ਦੇ ਰਿਹਾ ਸੀ, ਤੇ ਡਾਕਟਰ ਹਰਕੀਰਤ ਹੋਣਾ ਨੇ ਟੋਕ ਕੇ ਉਹਨਾਂ ਨੂੰ ਆਖਿਆ ਸੀ ਕਿ ਮੈਂ ਲਾਈਟਲੀ ਨਹੀਂ ਲਿਆ ਉਹਨੂੰ, ਆਈ ਐਮ ਇਕੁਅਲੀ ਅਪਸੈਟ। I think that ends the whole conversation. It was a very undemocratic and I would say a very shameful act. The way the presidency at that time acted and the commander-in-chief acted while the Rome was burning. He was just sitting there doing nothing, twiddling his thumbs, which is coming out wind by wind. So obviously on inquiry ਹੋਣੀ ਹੈ, ਤੇ ਉਹ ਕੰਜ਼ਰਵੇਟਿਵ ਪਾਰਟੀ ਨੇ ਥੋੜੀ ਕਰਨੀ ਸੀ, ਉਹ ਤਾਂ ਜਿਹੜੀ ਮੌਜੂਦਾ ਗਵਰਨਮੈਂਟ ਆ ਉਹਨੇ ਕਰਨੀ ਸੀ। ਐਂਡ ਆਈ ਹੋਪ they will try to make it a bipartisan sort of thing, ਕਿ ਉਹਨੂੰ, ਕਿਉਂਕਿ this country doesn't belong to either Democrats alone or the Republicans. It is both, it's everybody and everybody else who's in between. So the interesting thing is how they really make this thing work, eventually what comes out of this thing. But in the meantime, ਇਹ ਪੈਂਤੜੇਬਾਜ਼ੀ ਜਿਹੜੀ ਆ ਉਹ ਤਾਂ ਇਸੇ ਤਰ੍ਹਾਂ ਹੀ ਰਹੇਗੀ। ਕੰਜ਼ਰਵੇਟਿਵ ਜਿਹੜੇ ਹਨ ਉਹ ਹਾਲ ਪਾਰਿਆ ਕਰਨਗੇ ਵੀ ਇਹ ਬਿਲਕੁਲ ਗਲਤ ਹੋ ਰਿਹਾ, ਦੂਸਰੇ ਪਾਸੇ ਵਾਲੇ ਕਹਿਣਗੇ ਵੀ these are the facts now। You comment, challenge? Yeah, okay। ਚੀਮਾ ਸਾਹਿਬ, ਉਸ ਤੋਂ ਬਾਅਦ ਫਿਰ ਰੂਨ ਜੀ ਆਉਂਦੇ ਨੇ। ਹਰਿੰਦਰ ਚੀਮਾ ਜੀ। ਹਾਂਜੀ ਹਸਨ ਸਿੰਘ, ਮੈਂ ਪਹਿਲਾਂ ਵੀ ਡਾਕਟਰ ਸਾਹਿਬ ਦੀ ਗੱਲ ਸੁਣਿਆ ਸੀ। ਉਹਨਾਂ ਨੇ ਕਿਹਾ ਸੀ ਕਿ ਟਰੰਪ ਨੇ ਕੁਝ ਗਲਤ ਨਹੀਂ ਕੀਤਾ, ਵੀ ਉਹ ਜੋ ਐਗਜ਼ਿਸਟਿੰਗ ਲਾ ਸੀ ਉਹਨੇ ਉਹੀ ਯੂਜ਼ ਕੀਤੇ ਨੇ, ਉਹਨਾਂ ਨੂੰ ਹੀ ਵਰਤੋਂ 'ਚ ਲਿਆਂਦਾ ਹੈਗਾ। ਤੇ ਮੈਂ ਕਿਹਾ ਜਿੱਥੋਂ ਤੱਕ ਇਹ ਗੱਲ ਹੈ ਇਹ 'ਚ ਠੀਕ ਹੈ, ਕੋਈ ਗਲਤ ਨਹੀਂ। ਜਿਹੜੇ ਲਾ ਸੀ ਉਹਨਾਂ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਵਰਤੋਂ 'ਚ ਲਿਆਂਦੇ, ਉਹ ਰੀਕਾਊਂਟਿੰਗ ਵੀ ਕਰਾਈ, ਸੁਪਰੀਮ ਕੋਰਟ 'ਚ ਵੀ ਗਏ, ਪਰ ਵੰਸ ਉੱਥੋਂ ਡਿਫੀਟ ਹੋਈ ਹੈ ਤੇ ਉਸ ਤੋਂ ਬਾਅਦ ਤਾਂ ਕੋਈ ਐਕਸ਼ਨ ਨਹੀਂ ਬਣਦਾ। ਲਾ ਜਿੱਥੋਂ ਤੱਕ ਯੂਜ਼ ਕੀਤੇ, ਦੈਟਸ ਵਾਈ ਹੀ ਵਾਸ ਜਸਟੀਫਾਈਡ। ਪਰ ਜਿਹੜਾ ਐਕਸ਼ਨ ਉਸ ਦਿਨ ਦਾ ਹੋਇਆ, that cannot be justified by anybody, ਕਿਉਂਕਿ ਉਹ ਇਨਸਟੀਗੇਟ ਕਰਕੇ ਮੌਬ ਭੇਜਿਆ ਗਿਆ ਸੀਗਾ। that instigation, he is responsible in instigating that group। ਇਸ ਕਰਕੇ ਤੁਸੀਂ ਗੈਰੀ ਜੀ ਨੇ ਦੱਸਿਆ ਕਿ 92% ਡੈਮੋਕ੍ਰੈਟ ਤੇ 18% ਰਿਪਬਲਿਕ ਨੇ ਕੀਤਾ ਹੈਗਾ। ਦੇਖੋ ਪਾਰਟੀ ਵਾਈਜ਼ ਤਾਂ ਚੱਲਣਾ ਹੀ ਚੱਲਣਾ ਹੈ, ਪਰ ਜੇ ਮੈਂ ਕਹਿੰਦਾ ਜੇ 18% ਰਿਪਬਲਿਕ ਨੇ ਵੀ ਅਪੋਜ਼ ਕੀਤਾ, ਇਟ ਮੀਨਸ ਦੈਟਸ ਅ ਹਿਊਜ ਨੰਬਰ। ਉਹਨੂੰ 18 ਨਾ ਸਮਝੋ, 80 ਮੰਨੋ ਤੁਸੀਂ, ਕਿਉਂਕਿ ਆਪਣੀ ਪਾਰਟੀ ਦੇ ਅਗੇਂਸਟ ਜਾਣਾ, ਦੈਟਸ ਵੈਰੀ ਬਿਗ ਥਿੰਗ। ਬਾਕੀ ਬਸ ਸਾਇਲੈਂਟ ਹੋ ਗਏ, ਓਪਨਲੀ ਅਪੋਜ਼ ਨਹੀਂ ਕੀਤਾ। ਮੈਨੂੰ ਐਗਜ਼ੈਕਟਲੀ ਪਤਾ ਨਹੀਂ, ਯੂ ਕੈਨ ਕਰੈਕਟ ਇਟ, ਪਰ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕਿਸੇ ਨੇ ਉਹਨੂੰ ਸਪੋਰਟ ਐਕਸ਼ਨ ਨੂੰ ਕੀਤਾ ਹੋਵੇ, ਇੰਸਟੇਟ ਕੀਤਾ, ਤੇ ਕਿਸੇ ਵੀ ਪਾਰਟੀ ਚਾਹੇ ਰਿਪਬਲਿਕ ਹੋਵੇ, ਕਿਸੇ ਗਰੁੱਪ ਨੇ ਉਹਨੂੰ ਸਪੋਰਟ ਕੀਤਾ ਹੋਵੇ। ਇਹ ਤਾਂ ਹੋ ਸਕਦਾ। ਬਾਕੀ 82% ਸਾਇਲੈਂਟ ਰਹੇ ਹੋਣ, ਵੀ
ਕ੍ਰਿਟਿਸਾਈਜ਼ ਨਾ ਕੀਤਾ ਹੋਵੇ, 18% ਨੇ ਕ੍ਰਿਟਿਸਾਈਜ਼ ਕਰਤਾ, ਕਿਉਂਕਿ ਉਹ ਐਕਸ਼ਨ ਕਦੇ ਵੀ ਸਪੋਰਟ ਨਹੀਂ ਕੀਤਾ ਜਾ ਸਕਦਾ ਉਸ ਨੂੰ। ਤੇ ਮੈਂ ਤਾਂ ਇਹੀ ਕਹਿੰਦਾ ਕਿ ਐਗਜ਼ਿਸਟਿੰਗ ਲਾ ਯੂਜ਼ ਕੀਤੇ ਉਹਨੇ, ਠੀਕ ਹੈ, ਫਾਈਨ, ਪਰ ਇੰਸਟੀਗੇਟ ਕਰਕੇ ਜਿਹੜਾ ਉੱਥੇ ਭੇਜਿਆ ਦੈਨ ਕੈਨ ਨਾਟ ਬੀ ਕੰਡੋਨ, ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਔਰ ਇੱਕ ਹੋਰ ਸੀਗਾ ਕਿ ਸ਼ਾਇਦ ਕੱਲ੍ਹ ਨੂੰ ਰਿਪਬਲਿਕਨ ਆ ਜਾਣਗੇ ਤਾਂ ਉਹ ਅਪੋਜ਼ ਕਰ ਦੇਣਗੇ, ਰਿਵਰਸ ਕਰ ਦੇਣਗੇ। ਮੇਰਾ ਖਿਆਲ ਜਿਹੜਾ ਉਹ ਐਕਸ਼ਨ ਹੈ ਉਹ ਕੋਈ ਵੀ ਨਹੀਂ ਕਰ ਸਕਦਾ ਤੇ ਨਾ ਇਹਨੂੰ ਰਿਵਰਸ ਕੀਤਾ ਜਾਣਾ। ਹਾਂ ਇਹ ਹੈ, ਠੀਕ ਹੈ, ਕਿ ਅਸੀਂ ਹੁਣ ਵੀ ਕਹਿੰਦੇ ਜਿਹੜੀ ਕਮੇਟੀ ਹੈ ਕੁਛ ਵੀ ਹੈਗੀ ਆ, ਉਹਨਾਂ ਨੂੰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਜੋ ਐਕਚੁਅਲੀ ਕਲਪਰੇਟ ਨੇ ਉਸੇ ਤਰੀਕੇ ਨਾਲ ਕਰਨਾ ਚਾਹੀਦਾ। ਦੈਟ ਸ਼ੁੱਡ ਬੀ ਫੇਅਰ, ਇਹੀ ਕਹਿਣਾ ਚਾਹੁੰਦਾ। ਥੈਂਕ ਯੂ। ਵੈਰੀ ਗੁੱਡ, ਗੈਰੀ very ਜੀ, ਅੱਛੇ ਗੈਰੀ ਤਰੀਕੇ ਜੀ, ਨਾਲ। ਮੈਂ go ahead ਜੀ, go ahead ਜੀ। ਹਾਂਜੀ, ਢਿੱਲੋਂ ਵੈਰੀ ਸਾਹਿਬ। ਕੁਇਕਲੀ ਐਡ ਕਰਨੀ ਚਾਹੁੰਦਾ ਸਾਂ ਕਿ ਇਹ ਟੌਪਿਕ ਜਿਹੜਾ ਪਹਿਲੇ ਸੈਕਸ਼ਨ ਵਿੱਚ ਇਟ ਇਜ਼ ਅਬਾਊਟ ਦੀ 6 ਜਨਵਰੀ ਇਨਸੀਡੈਂਟ। ਬਾਕੀ ਚੀਜ਼ਾਂ ਜਿਹੜੀਆਂ ਉਹਨੂੰ ਆਪਾਂ ਜਿਹੜਾ ਨੂੰ ਉਹਨੂੰ ਕਿਸੇ ਹੋਰ ਪ੍ਰਸੰਗ ਦੇ ਵਿੱਚ ਆਪਾਂ ਡਿਸਕਸ ਕਰ ਸਕਦੇ ਹਾਂ। ਪਰ ਇਹ ਜਿਹੜਾ ਨਾ ਇਟ ਇਜ਼ entirely as you put it in the topic heading, it is about the incident ਵੀ ਉਹ ਕਿਉਂ ਹੋਇਆ, ਕੈਸਾ ਆਇਆ, ਵੀ ਉਹ ਠੀਕ ਸੀ ਜਾਂ ਨਹੀਂ, ਉਹਦੇ ਤੇ ਇਨਕੁਆਇਰੀ ਹੋ ਰਹੀ ਹੈ ਤੇ ਉਹਦੇ ਤੇ ਆਪਾਂ ਨੂੰ ਸੀਮਿਤ ਰਹਿਣਾ ਚਾਹੀਦਾ। ਬਟ ਆਈ ਥਿੰਕ I don't see the panel disagreeing there. Even Dr. Harkirat, when he said that he is equally upset, what does that mean? What does that tell you? ਯਾਰ ਜੀ ਮੈਂ ਇੱਕ ਪੁਆਇੰਟ ਐਡ go ahead ਕਰੂੰਗਾ। ਜੀ, go ahead bro ਜੀ। ਤੁਸੀਂ ਜੇ ਟਰੰਪ ਦਾ 4 ਸਾਲ ਦਾ ਪੀਰੀਅਡ ਦੇਖੋ, the bureaucrats in his government, maximum number of were fired ever. Number one. Number two, maximum military ਦੇ ਜਰਨੈਲ ਸੀ, ਜਿੰਨੀ ਵੀ ਇੰਪੋਰਟੈਂਟ ਪੋਸਟਾਂ ਸੀ ਪ੍ਰੈਜ਼ੀਡੈਂਟ ਦੀਆਂ, ਲਾਰਜ ਨੰਬਰ ਆਫ ਮਿਲਟਰੀ ਜਰਨੈਲ ਸੀ ਉਹਦੇ, ਔਰ ਉਹ ਸਾਰੇ ਮਿਲਟਰੀ ਜਰਨਲ ਫਾਇਰ ਕੀਤੇ ਗਏ। ਉਹ ਫਾਇਰ ਹਾਰ ਕਰਨੇ ਪੈਂਦੇ ਆ ਗੁਪਤਾ ਨਹੀਂ ਅਵਤਾਰ ਜੀ, ਸਾਹਿਬ, ਪਲੀਜ਼ ਗੰਦ ਕੱਢਣਾ ਪੈਂਦਾ ਕਈ ਵਾਰੀ। ਗੰਦ ਨਾ ਅਵਤਾਰ ਜੀ ਗੰਦ ਨਹੀਂ ਹੈ, ਉਹ ਇੰਡੀਆ 'ਚ ਵੀ ਕਰਪਸ਼ਨ 'ਚ ਕੱਢਣੇ ਪੈਂਦੇ ਆ ਅਵਤਾਰ ਜੀ। ਹੁਣ ਇੰਡੀਆ ਨੂੰ ਤੁਸੀਂ ਅਮਰੀਕਾ ਨਾਲ ਪਲੀਜ਼, ਜਿਹੜਾ ਇਹਨਾਂ ਦਾ ਡਿਫੈਂਸ ਮਿਨਿਸਟਰ ਸੀ, ਡਿਫੈਂਸ ਸੈਕਟਰੀ, ਉਹਨੇ ਅਖੀਰ 'ਚ ਰਿਫਿਊਜ਼ ਕਰਤਾ ਟਰੰਪ ਨੂੰ ਕਿ ਮੈਂ ਜਿਹੜੀ ਇਲੈਕਸ਼ਨ ਦੀ ਨੋਟੀਫਿਕੇਸ਼ਨ ਇਹਨੂੰ ਇਨਕੁਆਇਰੀ ਕਰਨੀ ਹੈ। ਸੋ ਦੀ ਐਡਮਿਨਿਸਟ੍ਰੇਸ਼ਨ ਵਾਸ ਪੈਰਾਲਾਈਜ਼ਡ, ਨਥਿੰਗ ਵਾਸ ਹੈਪਨਿੰਗ। ਉਹ ਤਾਂ ਇੱਕ, ਕਿਉਂਕਿ ਬੰਦਾ ਜਿੱਤ ਗਿਆ ਉਹਨੂੰ ਤੁਸੀਂ ਹਟਾ ਨਹੀਂ ਸਕਦੇ, ਔਰ ਇਹ ਫਰਸਟ੍ਰੇਸ਼ਨ ਦੀ ਨਿਸ਼ਾਨੀ ਸੀ। ਗੁਪਤਾ ਸਾਹਿਬ, ਇਹ ਜੋ ਟਾਈਮ ਹੈਗਾ, ਇਹ ਤੁਸੀਂ ਉਹਨਾਂ ਦੀ ਮਦਦ ਕਰੋ, ਕਮੇਟੀ ਦੀ ਮਦਦ ਕਰਨੀ, ਉਹਦੇ ਵਿੱਚ ਤੁਹਾਡਾ ਨੰਬਰ ਦਿੰਦੇ ਆ। ਮੈਂ ਆਮ ਨੋਟ ਕੰਸਰਨਡ ਵਿਦ ਦ ਕਮੇਟੀ। ਤੁਹਾਡਾ ਕਮੇਟੀ ਵਾਲਿਆਂ ਨੂੰ ਰੈਫਰੈਂਸ ਦਿੰਦੇ ਆ, ਤੁਹਾਨੂੰ ਕਾਲ ਕਰਨਗੇ ਤੇ ਵਿਟਨੈਸ ਬਣ ਜਾਣਾ। ਗੈਰੀ ਜੀ, ਕਮੇਟੀ ਤੋਂ ਕੁਝ ਨਹੀਂ ਨਿਕਲਣਾ, ਕਮੇਟੀ ਨੇ ਟਰੰਪ ਨੂੰ ਜ਼ਿੰਮੇਵਾਰ ਠਹਿਰਾ ਕੇ ਡੈਡ ਕਰ ਦੇਣਾ। ਆਈ ਨੋ ਓਏ ਡਰਾਮਾ ਹੋ ਰਿਹਾ, ਡਰਾਮਾ ਉਹ ਡਰਾਮਾ ਤਾਂ ਚਲੋ। ਅੱਛਾ ਅਰੂਣ ਜੀ, ਕੋਈ ਨਹੀਂ, ਤੁਸੀਂ ਬੋਲ ਰਹੇ ਹੋ, ਠੀਕ ਹੈ, ਤੁਸੀਂ ਬਹੁਤ ਸੋਹਣਾ ਕਹਿਤਾ, ਟਰੰਪ ਦੇ ਅਗੇਂਸਟ ਕਹਿਣੇ ਸੀਗਾ, ਮੈਨੂੰ ਪਤਾ। ਕਹਿੰਦੇ ਨਹੀਂ ਹੈ ਟਰੰਪ ਦਾ। ਅਰੂਣ ਜੀ Bamutra. Okay, gentlemen, thank you so much. And it's so nice to hear all your comments. It's really wonderful with such diversified thinking. I want to take back a little bit. I have my house in Washington, D.C. Is on Pennsylvania Avenue. It's only residential. When George Bush, and I see the inaugural parade from my balcony. And when George Bush too was, and with Al Gore, do you guys remember that time? George Bush and Gore in Florida. Hanging Chad. Yeah, Chad. Thank you so much. There's a train station right below me, Archives, and I saw people burning effigies of Bush. So this is not the first time this halchal halagola took place in Washington. So there was a lot of protest around there at that time, but it was not to this level. Now this country is polarized, as we know. Now, was it right? ਬਈ ਐਸੇ ਹੁਣ ਗੋਰੇ ਬੰਦੇ ਹੈਗੇ ਆ, ਉਹਨਾਂ ਨੂੰ ਲੀਡਰ ਚਾਹੀਦਾ ਹੈਗਾ, ਤੇ ਉਹ ਜਿਸ ਤਰ੍ਹਾਂ ਵੀ ਕਰੋ। ਅਸੀਂ ਸਾਡੇ ਇੰਨੇ ਸਾਲ ਹੋ ਗਏ ਆ, ਸਾਨੂੰ ਡਿਸਕ੍ਰਿਮੀਨੇਸ਼ਨ ਹਾਲੇ ਤੱਕ ਨਹੀਂ ਜਾਂਦੀ। ਸਾਡੇ ਬੱਚਿਆਂ ਨੂੰ ਦੇ ਨਾਟ ਸੀ ਇਟ, ਮਗਰ ਲੈਟਸ ਬੀ ਆਨੈਸਟ, ਵੀ ਸਟਿਲ ਹੈਵ ਇਟ। ਤੇ ਖੈਰ, ਉਹਨਾਂ ਨੇ ਗੋਰਿਆਂ ਨੂੰ ਕੁਝ ਚਾਹੀਦਾ ਲੀਡਰ, ਤੇ ਉਹਨਾਂ ਨੇ ਕਰਨਾ ਹੈ। Now there are two things coming out of this hearings. The object of the Democrats is to paralyze the Republicans, especially Trump, so he doesn't run again in 2024. So that's the object of this hearing. That they know Trump is Teflon. ਉਹਨੂੰ ਕੁਝ ਨਹੀਂ ਕੋਈ ਹੁੰਦਾ। ਤੇ any accounting ਹੋ ਕੇ any inquiries ਵਗੈਰਾ ਕੀਤੀ, attorney general, ਉਹ ਜਿਹੜੀ ਲਤੀਸ਼ਾ ਜੇਮਸ ਵਗੈਰਾ, nothing came out of all that. Can anybody believe with all that financial intrusion that took place, there's nothing wrong? Impossible. On the Republican, so there are two things which can happen right now. The midterm elections, the immediate fallout would be the midterm elections, which are happening in November. However, and that's what's going to happen, is the economy is screwed up, the gas prices are going,
I don't know which states in Michigan, I don't know how it is. The homelessness is bad. The energy crisis, California is a drought. So I don't think the Democrats are going to do. I think the Republicans are going to take over the House. At least one house. So now the thing is in 2024, as the presidential, will Trump be affected by the fallout? Bilkul. As far as I'm concerned, what little I know about 47 years in Washington, D.C., nahi jitan wala. So I think तुसी अगर चंदा देने ना, Gary Singh बोल रहे थे भाई चंदा देना, don't put good money after bad money. Give it to Nikki Haley or perhaps Kamala Harris or Gavin Newsom. Thank you so much, guys. That's my intake. ਢਿੱਲੋਂ ਸਾਹਿਬ ਫਿਰ ਤੁਸੀਂ ਕਲੋਜ਼ ਕਰ ਦੇਣਾ, ਪਿਸ਼ੌਰਾ ਸਿੰਘ ਜੀ ਕਲੋਜ਼ ਕਰ ਦੇਣਗੇ। ਪਿਸ਼ੌਰਾ ਢਿੱਲੋਂ ਸਾਹਿਬ ਨਾ, ਡਾਕਟਰ ਹਰਕੀਤ ਢਿੱਲੋਂ ਸਾਹਿਬ, ਦੋ ਢਿੱਲੋਂ ਨੇ ਇੱਧਰ। नहीं जी, thank you for the honor for closing. मैं तो कहना है कि I have taken the politics of the United States very, very seriously. It is the only way we function properly, and that has to be upheld in any way we can. मैनू तो ये हैगा जी, we need a leader, a very, very strong leader to come up from either party to unite this country. This country at the moment is up in flames a little bit, and वो flames have to be doused. सारा टेम्परेचर जिस तरह कह रहे थे कि कोनो घट करना है, गुप्ता जी कह रहे थे, तो we have to do that, but we will need a very, very strong leader of either party. Beautiful. Thank you जी। हाँ, पिशौरा सिंह जी। I would only I would ask curious to ask Dr. Kirat, would he, when he says he likes to have a very, very strong leader, would he want Trump to run again into 2024? And he think that he can unite the country and he will win and he will make the conservative or the Republicans a strong party? Niji, I was very happy to answer that. We already have history with President Trump, and his name unfortunately causes an allergic reaction in the Democrats and around the world. So, ਉਹਨਾਂ ਦਾ ਇਹ ਹੈਗਾ ਕਿ if the people, the independents say they get behind him, then yes, there is a chance. But ये ਜਿਹੜਾ autoimmune allergic reaction है ना, it is very, very severe, and that has to be calmed down before anything else happens. No, Harkiraji, I have a question. Do you find any leader in both parties? Republican देखो जी, the immediate three from President Biden to Kamala Harris and अपनी Pelosi. And I'm not talking about party. This is the three people in line right now, and I am very apprehensive about that. That doesn't mean that Democrats don't have any young, powerful minds, e.g. John F. Kennedy types. There's young, very smart people in the Republican Party, but they have to get together somehow. We have to take away the right and the left from the equation. This country right now, next 4-8 years, needs a moderate hand. That's what, the only thing that will make it work. Harkiraji, I find if I study the senators biodata in Republican Democrats, I find 80% senator in both parties for the last 25 years. Same people. Mitchell, they don't leave. So how you find a better leader if the same people are coming in the system? They will like a Trump or Biden. They don't have it. Some are born leaders, and sometimes it is thrust upon them. There are two types of people, and we will probably wait and see, and we kind of pray for it. I think Trump thrust himself in the Republican Party because at that time there was no leader, and he used the people like Ted Cruz, like anything, and those people are still supporting that the 6th January riots. See that? Unfortunately, it is called politics also. This is not politics. This is a wrong side of history. Wrong side of history. That is why politicians have the least favorite thing that people say job should be. So they have to change also. If this thing has happened in the USA, what about India? Okay, India the फिर अपन next time top कर दें. Let me close it here. Thompson in opening statement said, Trump tried to destroy our democratic institutions. He said it. But
Republican Party, some people are so happy to say that when President Trump will get elected again, the world will be the safest place. ਕਿਉਂਕਿ ਉਹ ਚਾਹੁੰਦੇ ਆ ਕਿ ਬਾਈਡਨ ਆ ਜਿਹੜਾ ਉਹ ਇਨਫਲੇਸ਼ਨ ਲਿਆ ਕੇ ਕੰਟਰੀ ਦਾ ਤੇ ਉਹ ਹੁਣ ਡੰਪ ਕਰਕੇ ਮਨੀ ਸਿੱਟ ਰਿਹਾ, ਪੈਸਾ ਸਿੱਟ ਰਿਹਾ ਉਹਦੇ ਦੂਏ। ਸੋ ਆਪਣੇ ਆਪਣੇ ਲੋਕਾਂ ਦੇ ਵਿਊ ਨੇ। ਗੁਪਤਾ ਜੀ, ਤੁਸੀਂ ਤਾਂ ਨੰਬਰ 1 ਤੇ ਰਹਿਣਾ ਹੀ ਰਹਿਣਾ। I know that. I listening every day. I told you that before the prediction of the election. That was bad. It happened. That should not be repeated again. Everybody agree on that. Right. Why it happened? Some bureaucrats, some other people did not do their jobs. Don't blame everything. No, you are to blame president. Thank you. But one thing Trump did the best. The best. No foreign intervention by United States. That's why even Biden could not send the armed forces united. That was the best policy, foreign policy. In that matter, I appreciate that person. Thank you.